हाँ जी, सत श्री अकाल जी सारे नूं ते YouTube चैनल ते तुहाडा बहुत सारा स्वागत है। तो अज तुहानूं एक होर ब्लॉग वेखण नूं मिल रहा है, वह इस करके कि मरीज की दवाई लैन जाना ही अं थोड़ी जी दवाई खत्म हो गई तो मैं छुट्टी चेची लई आ, अज भी लई है, कल भी लई है। अज भी ब्लॉग मिलेगा, कल भी कंटिन्यू ब्लॉग मिलेगा, तुहानूं तीन ब्लॉग लगातार मिलने, कोई नांगा नहीं होगा इन्हां तिना ब्लॉगों के। तो हुण अं चले दवाई लैन वास्ते, फिर अगे कंटिन्यू करते हैं। तो जिहड़ियां मेरियां भैणां इन्ना प्यार दे रही हैं कि मैं वीर जी बहुत वधिया सवाद, तुम मैंने इन्ना मानदान दिता, मैं फुलिया नहीं समा लिया, बहुत बहुत तुहाडा धन्यवाद। इतने शरीक सड़ी जान डे आ, मनदीप वर्गे तो कमल वर्गे सड़ सड़ कमले हो गए भी वीर जी के कमेंट किदा आ गए। हाँ जी, तो हमने तुम मैंने दूजे कपड़ा वेख्या होगा, चेंज मैं इस करके कराया कि वो टी शर्ट मैंने थोड़ी टाइट लगन डी, कंफर्टेबल नहीं, मैं कल लैके आया तो मैंने एड्डी वधिया नहीं लगी। हाँ जी, तो हम आप चले अमृतसर दवाई लैन वास्ते, तो आ गड्डी च बह गई है। तो अज गुरने वाले आप कल छड़ के चले हैं क्योंकि गर्मी बड़ी, तो उन्होंने नाल नहीं लैके जाके जा सकते, दवाई लैन जाना ही यदि मुक्की ही, तो गुरनवाज मामे की कृपा ठीक ठाक है, तो वो कोई दवाई नहीं लानी, एक थोड़ा जहा साल जहाँ निकला वो शायद लियाइए दवाई, तो बाकी दोवें जने चलते हैं, फोटो खिंच ली ना लें, तो वो दवाई ले लेंगे दस के। तो गर्मी बड़ी आई है कि सफ़र करवाना जाने को, तो आप ही होने ये करके जाना पैना है, उदा इन भी रेस्ट ही दसी है, ये भी गड्डी चला रहे लुरे वजते पर हम जरूरी काम तो जाने पैना दीदी पतले बड़े हो, दीदी पतले बड़े, पता की गल है, एक तो गर्मी बड़ी है, गर्मी में कुछ खाने लिए बना के नहीं देन दे, कि बच्चे नु गर्मी सर्दी हो सके गर्मी गर्म चीजा नहीं देन दे। दूसरी गल फ्रूट दी भी, फ्रूट दे विच भी थोड़ा बहुत ज्यादा लैनी, ज्यादा नहीं लैंदी क्योंकि ओहदे करके भी आ नहीं खाना चाहिए, खाने मतलब इदा बीबियां कह छड़दियां, मैं थोड़ा बहुत लैनी, बाकी जो सियाल होगा उस बाद आपां कई आंदे बाद फर्क पै जांदा, मोटे हो जांदे कोई पता नहीं, वैसे जी ओहदे नाल फर्क ओहदी वीकनेस नहीं, वीकनेस ठीक है शरीर एडा गा, ਤੇ ਉਹ ਬੰਦਾ ਵੀਕ ਤੇ ਤੁਹਾਨੂੰ ਹੀ ਵਧਾ ਹੁੰਦਾ ਹੈ ਜਿਆਦਾ ਮੱਝ ਨੂੰ ਪਿੱਟਿਆ ਵੀ ਚੰਗਾ ਲੱਗਦਾ ਇੱਕ ਬੰਦਾ ਵੀਕ ਹੁੰਦਾ ਹੈ ਹੁਣ ਮੈਂ ਉਹਦੇ ਨਾਲ ਹੋਈ ਮੈਂ ਪੂਰੇ ਉਦਾਂ ਵੀ ਵੀਕ ਇੱਕ ਬੰਦਾ ਡਾਈਟ ਨਾਲ ਪਤਲਾ ਹੁੰਦਾ ਉਹ ਸੋਹਣਾ ਲੱਗਦਾ ਬੰਦਾ ਨਹੀਂ ਪਤਲਾ ਹੀ ਹੈ ਤੂੰ ਵਧੀਆ ਠੀਕ ਲੱਗਣ ਦੀ ਹਾਂ ਫਿਰ ਇਸ ਸਿਆਲ ਚ ਫਿਰ ਮੋਟੇ ਹੋ ਜਾਣਾ ਜਿਹੜਾ ਸਿਆਲ ਚ ਸਾਲ ਸੂ ਖਾ ਕੇ ਮੋਟੇ ਹੋ ਜਾਣਾ ਬੰਜੀਰੀਆਂ ਖਾ ਖਾ ਕੇ। हाँ जी, तो हम पहुंच के ਹਰਤੇਜ हॉस्पिटल इतने अह हाँ जी हम मेडिसिन लैके वापस चले घर तो मेडिसिन जी उन्हें देती महीने वास्ते तो उदा ठीक ठाक कहते कोई गल नहीं, तो डॉक्टर मैम कॉल करते आँदी पंजीरी उदो खानी जो तेरा न्याणा स्कूल जाता पे आँदी बीबिया इदा गल कर थोड़ा बहुत खाओगे सही आँदी उदा बॉडी तेरी बिल्कुल ठीक होगी, नहीं तो कई बड़ी छेती वेट जरा वजना शुरू हो जाता आँदी पर इतने कंट्रोल कर ली वधिया हो जाऊगा, तिना महीनों बाद सारा सैट हो जाएगा, तो उदा बाकी मेडिसिन आप लैके महीने की वापस चले घर हूँ जल्द जल्दी होंगे कि छेछी घर पहुँच गए, अगे परवाह नहीं अगर कोई ना कोई खा लिया जो कुछ खाना तो चल फिर भी नहीं, ये गल तो मैं जो महीना परहेज पूरा किया खान का तो बिल्कुल किया, कोल्ड ड्रिंक मैं नहीं पीती तो कोई चीज़ नहीं खाधी, जी मम्मी कहें ना परौंठी थोड़ी जी खाई दी है कि पता नहीं बच्चे मतलब पचा लेंगे जो कि चीज़ वो मम्मी ने बना के जरूरत थी आलू वाली, बाकी कुछ भी नहीं खाधा मैं, कोई पकौड़े नहीं खाधे, कोई समोसे नहीं खाधे, कुछ नहीं खाधा, तो जीव नहीं करते खाने, मेरी भैन ने मैंने एक गल समझाई कि जो तीन महीने अपनी जबान से कंट्रोल कर लिया फिर तो सारी उम्र सही रहेगी, फिर मैं जबान से कंट्रोल कर लिया अपनी नहीं किया इसे गल जबान से कंट्रोल कर मैं तो दस दस हस नहीं सकता मैं नहीं नहीं तुम कोई और गल कर गए होने मैं जो उम्र भर कर ले तो और सौखी हो जाए जिंदगी तो कहते ना तू भी कर लेनी चाहिए जबान में खानते ओदा में जबान चलती रहनी है इन्हें कोई रोक सके जबानी दे रख जबान और ही को पैन समझा। हां जी तंदर हुण चल गए अपन टी शर्ट चेंज करने वास्ते ते ओ थोड़ी टाइट आ गई ओदर वास्ते ते हुण आपां कल मम्मी ने आए ही ओदर लेके गए ही वापस ते हुण चेंज करन लगे पता नहीं केड़ा कलर लेके आंदे
ਤੇ ਆਪਾਂ ਉਸ ਤੋਂ ਬਾਅਦ ਜਾਂਦੇ ਸਿੱਧਾ ਰਸਤੇ ਤੋਂ ਸਿੱਧਾ ਘਰੇ। ਹੁਣ ਜਲਦੀ ਜਲਦੀ ਹੁੰਦੇ ਅਸੀਂ ਸਿੱਧੇ ਘਰ ਪਹੁੰਚੀ, ਨਹੀਂ ਤਾਂ ਫਿਕਰ ਹੀ ਨਹੀਂ ਹੁੰਦੀ ਕਿ ਘਰ ਜਾਣ ਦੀ। ਹਾਂਜੀ ਕੀ ਲਿਆਏਗਾ? ਹੁਣ ਮੈਂ ਲਿਆਇਆ ਕਲਰ, ਬੜੇ ਪਾਉਣੇ ਹੁੰਦੇ ਸਾਰੇ, ਲਵੈਂਡਰ ਲਵੈਂਡਰ ਲੈ ਲੈਂਦੇ ਆ ਕਿ ਨਹੀਂ। ਹੋਰ ਕੋਈ ਲੈਣਾ? ਰਾਇਲ ਬਲੂ ਲਿਆ। ਪਾਵੇਂ ਤਾਂ ਵੇਖ ਲੈਣੀ ਉਸੇ ਲਾਉਂਦੀ ਕੀਤੀ। ਨਹੀਂ ਹੁਣ ਡਬਲ ਐਕਸਲ ਦਿੱਤਾ, ਮੋਟਾ ਹੋ ਗਿਆ ਮੈਂ। ਅੱਛਾ ਚਲੋ ਠੀਕ ਹੈ। ਹੁਣ ਮੈਂ ਜਿਮ ਸ਼ੁਰੂ ਕਰਨਾ ਭਰਾ, ਹੁਣ ਮੈਂ ਬਹੁਤ ਹੋ ਗਿਆ। ਨਹੀਂ ਨਹੀਂ ਅੱਗੇ ਤੇ ਮੈਨੂੰ ਮਿਲ ਜੇ ਕਿ ਨਹੀਂ? ਨਹੀਂ ਲੈਣਾ, ਲੈ ਦਿੰਦੇ ਆ ਉੱਥੋਂ। ਹਾਈ ਹਾਂਜੀ, ਤੇ ਆਪਾਂ ਆ ਗਏ ਘਰ ਤੋਂ ਹੀ ਇਹਨੂੰ ਹੁਣ ਗੰਢ ਸੁੱਖ ਨੂੰ। ਤੇ ਹੁਣ ਤੁਸੀਂ ਨਾ ਮੈਨੂੰ ਬੇਸਣ ਘੋਲ ਕੇ ਦਿਓ, ਮੈਂ ਪਨੀਰ ਲੈ ਕੇ ਆਇਆ ਜਿਹਦੇ ਪਨੀਰ ਵਾਲੇ ਪਕੌੜੇ ਕੱਢਣੇ ਵਧੀਆ ਵਧੀਆ ਸਵਾਦ ਸਵਾਦ। ਤੁਹਾਨੂੰ ਸਾਰਿਆਂ ਨੂੰ ਅੱਜ ਸੇਵਾ ਕਰਨੀ ਮੈਂ, ਠੀਕ ਹੈ? ਅੱਛਾ ਜੀ, ਇਹ ਨਹੀਂ ਕਿਹਾ ਮੈਂ ਕੱਢ ਦਿੰਦੀ ਪਕੌੜੇ ਮੰਗਣ ਡੇ ਤੇ ਮੈਂ ਚੱਲ ਕੱਢ ਦਿੰਦਾ ਆ। ਮੰਮੀ ਆਪਣੇ ਵੀ ਸਾਰੇ ਜਿਹੜੇ ਕੰਮ ਕਰਦੇ ਰਹਿੰਦੇ ਉਹ ਥੱਕ ਜਾਂਦੇ ਆ, ਤੇ ਸਿੱਖ ਲਈ ਜਾ ਚ ਮੇਰੇ ਘਰ ਬੜੇ ਸੋਹਣੇ ਪਕੌੜੇ ਬਣਾਉਣ ਲੱਗਾ। ਹਾਂ ਤੇ ਹੁਣ ਮੈਂ ਚੱਲ ਮੈਂ ਹੀ ਕੱਢ ਦਿੰਦਾ, ਵਿਚਾਰੀ ਗਰਮੀ ਬੜੀ, ਮੰਮੀ ਵੀ ਕੀ ਕਰੇ, ਇੱਕੋ ਜਿਹੇ ਕੰਮ ਨਹੀਂ ਹੋਣਾ ਕੋਈ ਵੀ। ਤੇ ਮੈਂ ਕਿਹਾ ਚੱਲ ਮੇਰੇ ਹੁੰਦਾ ਤੁਸੀਂ ਟੈਨਸ਼ਨ ਕਾਹਦੀ ਲੈਣ ਦੀਆਂ, ਜੇ ਤੁਹਾਨੂੰ ਮੈਂ ਬਣਾ ਦਿੰਦਾ। ਛੋਟੇ ਗੱਲ ਪੀ ਕਿਉਂ ਵੱਡੇ ਪੀਸ ਨੂੰ ਕੀ ਆ? ਪਨੀਰ ਟਿੱਕਾ ਬਣਾਉਣ ਲੱਗੇ। ਹਾਂ ਵਧੀਆ ਲੱਗਣ ਡਿਆ ਨਾ ਮੇਰਾ ਕੰਮ, ਗਰਮੀ ਬੜੀ ਦਾ ਕੰਮ ਕਰੀਦਾ ਗਰੰਟੀ ਦਾ। ਵੇਖ ਕੇ ਮੇਰੀਆਂ ਲਾਲ ਲੱਗੀਆਂ, ਇੱਕ ਬਣ ਗਿਆ ਮੇਰੇ ਤਾਂ ਖਾ ਕੇ ਵੇਖ ਹੀ ਲਾਉਣ। ਇਹ ਮੈਂ ਚੈੱਕ ਕੀਤਾ ਭਲਾ, ਇਹਨਾਂ ਮੈਨੂੰ ਵੇਸਣ ਮੰਮੀ ਨੇ ਲੂਣ ਮਿਰਚ ਤੇ ਮਦੀਪ ਨੇ ਪਾ ਕੇ ਦਿੱਤਾ ਦੋਵਾਂ ਜਣੀਆਂ ਨੇ। ਤੇ ਹੁਣ ਮੈਂ ਬਣਾ ਲਾ ਤੇ ਕ੍ਰਿਸਪੀ ਕ੍ਰਿਸਪੀ ਪਕੌੜੇ ਬਣਾਉਣੇ ਹਨ ਮੈਂ। ਬਹੁਤੇ ਸਵਾਦ ਜੇ, ਜ਼ਿਆਦਾ ਨਹੀਂ ਹੋਣਗੇ, ਨਜ਼ਾਰੇ ਆ ਗਏ। ਵਾਹ ਜੀ, ਹਲਾ ਲਓ ਹੋਣੇ ਬਣ ਗਏ। ਨਹੀਂ ਆਪਣੇ ਆਪ ਬਣ ਕੇ ਘਰ ਆਏ ਨੇ, ਮੋਝ ਪਏ ਪਾਸਾ ਬਦਲਣਾ ਪੈਣਾ ਜੇ। ਆ ਮੈਂ ਵਿਖਾ ਲਿਆ ਨੈਪਕਿਨ, ਆ ਮੇਰੇ ਥੋੜ੍ਹੇ ਨਿਕਲੇ ਆ, ਬਾਕੀ ਮੈਂ ਭੋਲ ਇੱਧਰ ਰੱਖਿਆ, ਇੱਧਰ ਮੈਂ ਗਿਆ ਹੋਇਆ ਦੇਖ ਲਾਂ। ਹਾਂਜੀ ਤਾਂ ਮੈਂ ਕੱਢਦੇ ਪਕੌੜੇ ਬਹੁਤ ਵਧੀਆ ਸੈ, ਆਪਣਾ ਕੀ ਕਹਿੰਦੇ ਹੁੰਦੇ ਰੰਗ ਢੰਗ ਦੇ ਨਹੀਂ ਤਾਂ ਵਧੀਆ, ਪਰ ਸਵਾਦ ਬਹੁਤ ਜ਼ਿਆਦਾ ਨੇ। ਥੋੜ੍ਹਾ ਮੇਰਾ ਲਾਸਟ ਰਹਿ ਗਿਆ ਪੂਰ, ਇਹ ਮੈਂ ਕੱਢ ਕੇ ਦੇਖੋ ਲੈ ਕੇ ਜਾਂਦਾ ਇਹਨਾਂ ਨੂੰ ਛਕਾਉਣ ਵਾਸਤੇ, ਡੈਡੀ ਦੀ ਵੇਟ ਹੋ ਗਈ, ਡੈਡੀ ਵੀ ਆ ਰਹੇ ਆ। ਲਓ ਜੀ ਲੈ ਕੇ ਹਾਜ਼ਰ ਹੋ ਗਿਆ ਮੈਂ ਪਨੀਰ ਵਾਲੇ ਪਕੌੜੇ, ਅਤੇ ਆ ਨਾਲ ਮੈਂ ਚਟਨੀ ਲਿਆ ਜਿਹੜੀ ਦੀਪ ਨੇ ਬਣਾਈ ਉਦਣ ਦੀ ਪਈ ਹੈ, ਬਹੁਤ ਵਧੀਆ ਚਟਨੀ, ਇਹਨੂੰ ਥੋੜ੍ਹਾ ਹਲਾ ਕੇ ਚੰਗੀ ਤਰ੍ਹਾਂ ਮਿਕਸ ਕਰਕੇ ਵਧੀਆ ਚਟਨੀ ਸਵਾਦ ਆਊਗਾ। ਆਹ ਦੋ ਸਾਡੀਆਂ ਮਾਤਾਵਾਂ ਬੈਠੀਆਂ ਹੋਈਆਂ ਨੇ, ਇਹਨਾਂ ਨੂੰ ਅਸੀਂ ਸਵਾਦ ਵਿਖਾਵਾਂਗੇ ਦੋਵਾਂ ਨੂੰ ਪਕੌੜਿਆਂ ਦਾ, ਇਹਨਾਂ ਦੀ ਸੇਵਾ ਕਰਾਂਗੇ ਅਸੀਂ। ਕਿੱਦਾਂ ਲੱਗੇ? ਬਹੁਤ ਟੇਸਟੀ, ਵਧੀਆ ਬਣਾਇਆ ਨਾ ਮੈਂ, ਲੂਣ ਮਿਰਚ ਤਾਂ ਤੂੰ ਪਾ ਕੇ ਦਿੱਤਾ, ਪਰ ਅੱਜ ਬਣੀ ਪਾਰਟੀ ਡੈਡੀ ਪਕੌੜੇ ਕੱਢੇ ਮੈਂ, ਵੇਖੋ ਉੱਦਾਂ ਹੀ ਪਨੀਰ ਪਕੌੜਾ ਡੈਡੀ ਦੀ ਸੇਵਾ ਕਰ ਦਿੰਦੇ ਹਾਂ, ਡੈਡੀ ਬੜੇ ਸ਼ੌਕੀਨ ਆ। ਡੈਡੀ ਆਓ ਗੁਰਨਵਾਲ ਕਰਕੇ ਬਣਾਏਗੇ ਪਕੌੜੇ, ਚਾਹੀਦੇ ਨੇ ਪਾਰਟੀ? ਇਹਦੇ ਪਾਣੇ ਸਾਨੂੰ ਮਿਲਦੇ ਜਾਂਦੇ ਤੁਹਾਨੂੰ ਨਾ ਆਨੇ ਨੇ ਸਿਆਲ ਚ ਜਾਣੇ ਦਾ ਪਾਜ ਸਿਆਣੇ ਦਾ ਰਾਜ ਸਿਆਲ ਚ ਵਿਆਹ ਖਾਣੇ ਨਾ ਤੇ ਬੜੀਆਂ ਆ ਜਾਂਦੀਆਂ, ਤੇ 6 ਮਹੀਨੇ ਚੀਜ਼ ਖਾਈਏ ਤੇ ਪਾਜ ਜਾਂਦੀ, ਮੈਂ ਚਲ ਬਾਣੇ ਨਾ ਖਾ ਲਾਂ, ਮੈਂ ਡੈਡੀ ਨੂੰ ਖਵਾ। ਮੈਂ ਕਹੋ ਤੇਰੀ ਸੱਸ ਵਾਸਤੇ ਮੈਂ ਲਿਆਇਆ ਪਨੀਰ ਪਕੌੜੇ, ਮੈਂ ਖੁਦ ਬਣਾਏ ਆਪਣੇ ਹੱਥਾਂ ਨਾਲ, ਖਾਰੇ ਵੀ ਨਹੀਂ ਪਏ ਪਰ ਮੈਨੂੰ ਕਿਉਂ ਬਣਾਇਆ ਮੈਨੂੰ ਪਤਾ ਲੱਗ ਗਿਆ ਕਿਉਂ ਬਣਾਇਆ, ਕਿਉਂਕਿ ਚਟਨੀ ਪਈ, ਚਟਨੀ ਨਹੀਂ ਪਈ ਉਹ ਤਾਂ ਜੀ ਕਰਦਾ ਮਦੀਦ ਦਾ, ਤੇ ਮੈਂ ਚਾਹ ਤੇਰੇ ਮੈਂ ਬਣਾ ਦਿੰਦਾ। ਅੱਛਾ ਸ਼ੁਕਰ ਹੈ ਫਿਰ ਕੋ ਸ਼ਹਿਰੋਂ ਪਨੀਰ ਲੈ ਗਿਆ ਤੇ ਤੀ ਬਣੇ ਉਹਨਾਂ ਤੇ ਜੋਗ ਬਲੌਗ ਚ ਵੇਖ ਲਈ ਮੈਂ ਆਪ ਬਣਾਏ ਆ ਮਿਹਨਤ ਕੀਤੀ ਨਾ ਕੱਢਣ ਦੇ, ਜੇ ਉਹਨਾਂ ਮਸਾਲਾ ਘੋਲ ਕੇ ਦਿੱਤਾ ਤੇ ਫੇਰ ਕਿਹੜੀ ਗੱਲ ਹੈ, ਇੰਨੀ ਗਰਮੀ ਚ ਤੇ ਆ ਤੁਸੀਂ ਪੁੱਛਣਦੇ ਆ ਕਿਹਦਾ ਕਾਕਾ ਹੈ ਛੋਟਾ ਜਿਹਾ, ਇਹ ਕਵਲ ਦਾ ਕਾਕਾ ਵਿੰਦਰ ਦਾ ਨਿੱਕਾ ਮੁੰਡਾ ਗੁਰਬਨ ਸਿੰਘ, ਗੁਰਬਨ ਸਿੰਘ ਘੱਟਦਾ ਹੀ ਉਹ ਥੋੜਾ ਜਿਹਾ। ਚਲੋ ਖਾਓ ਪੀਓ ਨਜ਼ਾਰੇ ਲਓ ਮੇਰੇ ਸਿਰ ਤੇ, ਆਹੋ ਇਕੱਲੀ ਖਾ ਗਈ ਮਾਸੀ, ਤੈਨੂੰ ਦੇਣ ਦੀ ਉੱਥੇ ਬੈਠੀ ਉਹ ਮਸ਼ੀਨ ਤੇ ਖਾਈ ਜਾਂਦੀ ਮਾਸੀ, ਆਂਦੇ ਸਵਾਦ ਹੀ ਹੋਣਾ, ਹੁਣ ਬੜੇ ਸਵਾਦ ਲੱਗਣ ਡੇ। ਹਾਂ ਮਿਲਦੇ ਸ਼ਾਮਾਂ ਨੂੰ ਮਾਸੀ। ਆ ਗਿਆ ਨੀ ਕੀ ਹਾਲ ਆ? ਮੈਂ ਵੀ ਦੱਸਿਆ ਨਹੀਂ, ਬੜੇ ਦਿਨਾਂ ਬਾਅਦ ਆਇਆ ਮੇਰੇ ਮੁੰਡੇ ਕੋਲ।
टैची ला के दिंदे सूट आले मेनू छुट्टी मेरे करके पनीर आले पकौड़े बना के खवाए यार इदां क्यों कर रहे मैं तू कर मेन पता मैं तू करे मैं तेन ना लाए मैं गया घूम घूम खान गए नहीं ओद गए काम ग।